हेलो, मेरा नाम चौधरी रजिंदर निजर है। तो मैं पंडूरी ने जरा जट है। चौधरी जरा जटा ते गुजरां दा तखल्लुस है, जिदा खत्रियां दा लाला है। सतगुरु नानक देव जी लाले सन, ते ए खत्री सारिया ना वड्डे शैतान हन, बीमार। ते इन्हां दे घर फिर डाक्टर आया सी सतगुरु नानक देव जी। जट्टा दे नहीं आया, लोहारा दे नहीं आया, तरखाना दे नहीं आया, किसे दे नहीं आया। ए खत्री ओदे जिहड़ा बादशाह हुंदे सीगे, ओदे दीवान हुंदे सीगे, ते लोकां दा खून पीसदे सीगे। खूब उहनां दी ओह करदे सीगे, उहनूं पैसा जमा करके दिंदे सी अपने बादशाह नूं, ते आप भी विचों खा जांदे सीगे रिश्वत। ते इस करके इहनां ने लोकां दा खून खूब पीसिया सीगा। इस करके इन्हां बीमारां दे घर डॉक्टर आए सी सतगुरु नानक देव जी, भी ये कम बंद करो, ते नहीं हटे। हुण भी जिहड़े हैगे ने सारिआं नूं हरामी हैगे ने, सोढ़ी खत्री जिन्हां दे घर सच्चे पातशाह गोबिंद राय जी आए सन। क्यों? जिड्डा वड्डा बीमार होवे उड्डा वड्डा ही डॉक्टर चाहिदा है। ते इथे मैं हुण करन लगा श्लोक महला तीजा, सतगुरु अमरदेव जी दे श्लोक। इन्हां नूं समझण लई पहलां इह समझो कि सतगुरु अमरदेव जी दी की सीगा, उहनां दी स्पैशलाइजेशन जां उहनां दा की संबंध सीगा। क्यों इह जिहड़ी सिक्खी हैगी सतगुरु नानक देव जी ने जनरल इंट्रोडक्शन दित्ती हैगी, फिर सतगुरु अंगद देव जी ने सिखी का धुरा रखिया है। वो धुरा हैगा होमेमारी, लोगों की जात की होमेमारी, पहलवानी करवाई, कुश्तियां पहलवान होंदे सी, वो फिर भी नहीं सी होमे करते, न्याणे उन्होंने घड़े भन जाते, उच्चा नहीं सी बोलते, उन्होंने कुछ नहीं सी कहिंदे। ते इस तरह इन्हों ने होमे जो भन्नी, फिर सतगुरु अमरदेव जी के हाथ पढ़ाए, वो सीगे सुरती वाले न्याणे बालड़ियाँ। ये है आएगा मेरा चार्ट ट्रिनिटी। जे कोई मदद करे तो इस पंजाबी बना दे, मैनू इत है कौम के लोग जिन्हें शर्म होंगी ना, शर्म धर्म दा जोड़ा है। जिन्हें शर्म होंगी वह धर्म कमाने लिए फिर सतगुरु अंगद देव जी के कोल आए। उन्होंने उन्होंने जात की होमे भन्नी, क्यों उदो जे बम लोग भी चूड़ा है फलाना चमार नाल खा बहते नहीं सी, खाते नहीं सी। वो दसे भी आ जरा भांडा है, यदा भांडा जी अंदर रूह हैगी पार ब्रह्म की हैगी, इंपॉर्टेंट हैगी। उन्होंने फिर पार ब्रह्म उन्होंने दसिया भी अपने प्यो असल प्यो पछाणो, असल प्यो जड़ा है साडा पार ब्रह्म है जिथों रूह आई हैगी। जो उन्होंने होमे भज गई तो निम्रता च आए ना, फिर उन्होंने सुरती आई। हूँ जिन्हों सुरती आ जाए वो चतर चलाक बन जाता केरी। बाणी च आने ना पहला जपजी साहब दियां पौड़ी होंगी ना जी, उ ना सोचिया सोचना है, जो सोची लिखवा होमे बिरती बारे की, जो तो मन बिरती च आ जाए उदो फिर चस चुस चलाक हों, उदो कहता मैं बाकी के भोले पाले लोग मैं इन्हों ठग लव, कपड़े भेख लिखा लेंदा या कोई होर कर लेंदा है, वह फिर आप पैसे की खातर इतने डिग पा, वह अपना जरा है ना खो पा है। जी दात हैगी जी जिसम है इंसान का, यह दात हैगी वही दुर्लभ है, वह अपना जन्म खो पा, तो अपना फिर सब कुछ गुआ पा। जेडे नहीं दुबधा च आते, पैसे के लालच नहीं आते, हक लाल की कमाई खाते ने, वह फिर गुरमुख बन जाते हैं। उन्होंने फिर क्यों उन्होंने को सच हों, जे तुम लुटना लोगों तो कूड़ बोलना पैदा, मिठा कूड़, ये सच बोलते कौड़ा, सच बोलना उन्होंने फिर वो सत मिलता है, अकाल पुरख का सत, गुरमुख बन जाते। गुरमुख दो अर्फा का है, गुर मेरा गुर हों ढंग,
ਲੌਜੀਕਲ ਰੀਜ਼ਨਿੰਗ ਜਾਂ ਫਾਰਮੂਲਾ ਕਿਸੇ ਸਵਾਲ ਕੱਢੀਏ ਨਾ, ਇਹਦਾ ਗੁਰ ਕੀ ਹੈਗਾ ਕੱਢਣ ਦਾ, ਇਹ ਗੁਰ ਹੈਗਾ ਸਮਝਣ ਦਾ ਬਾਣੀ, ਲੌਜੀਕਲ ਰੀਜ਼ਨਿੰਗ। ਉਹ ਫਿਰ ਗੁਰ ਮੁੱਖ, ਮੁੱਖ ਹੁੰਦਾ ਮੂੰਹ, ਉਹ ਜੋ ਵੀ ਬੋਲਦੇ ਉਹ ਗੁਰ ਨਾਲ ਬੋਲਦੇ, ਬੇਗੁਰੇ ਨਹੀਂ ਬੋਲਦੇ। ਜਿਹੜਾ ਕੋਈ ਬੇਗੁਰਾ ਬੋਲੇ ਉਹ ਫਿਰ ਅਲਤ ਪੱਤਲ ਮਾਰਦਾ, ਆਹ ਜਿਹੜੇ ਨੇ ਬੇਗੁਰੇ ਬੋਲਦੇ ਨੇ। ਚਤਰ ਚਲਾਕ, ਸੋਚਿਆ ਸੋਚਣਾ ਹੋਈ ਜੇ ਸੋਚੀ ਨੂੰ ਖੁਆ, ਚੁੱਪਿਆ ਚੁੱਪਣਾ ਹੋਈ ਜੇ ਰਹਿ ਰਾਣ ਅਵਤਾਰ। ਇਹ ਇੰਨਾ ਬੋਲਦੇ ਵੀ ਮੂੰਹ ਚੋਂ ਝੱਗ ਨਿਕਲਦੀ ਹੈਗੀ। ਇਹ ਜਿਹੜਾ ਭੁੱਖਿਆਂ ਭੁੱਖ ਨਾ ਉਤਰੇ ਜਾਂ ਬੰਨਾ ਪਵੇ, ਇਹਨਾਂ ਨਾਮ ਦੀ ਭੁੱਖ ਹੈਗੀ। ਇਹ ਸੋਲਿਟਰੀ ਹੈਗੇ ਨੇ, ਨਿਆਰੇ, ਇਹ ਨਹੀਂ ਕਿਸੇ ਨੂੰ ਪਿੱਛੇ ਲਾਉਂਦੇ। ਵੱਡੇ ਲੋਕਾਂ ਨੂੰ ਉਹਦੀ ਬਾਣੀ ਦੀ ਵਿਆਖਿਆ ਕਰਕੇ ਦੱਸਦੇ ਨੇ ਵੀ ਆਹ ਮਤਲਬ ਇਹਦਾ ਹੈਗਾ। ਜੇ ਅਕਾਲ ਪੁਰਖ ਨੂੰ ਪਾਵੇ ਤਾਂ ਅਕਾਲ ਪੁਰਖ ਇੱਥੇ ਲੈ ਆਉਂਦਾ ਚੱਕ ਕੇ, ਉਹ ਅਕਾਲ ਪੁਰਖ ਦੀ ਦਇਆ ਹੈਗੀ। ਸਹਿਣ ਸਿਆਪਾ ਲੱਖ ਹੋਣ ਤਾਂ ਇੱਕ ਨਾ ਚੱਲੇ ਨਾਲ, ਉਹਦਾ ਫਿਰ ਸਪੋਕਸਮੈਨ ਬਣ ਜਾਂਦਾ, ਜਿੱਦਾਂ ਸਤਿਗੁਰੂ ਅਰਜਨ ਦੇਵ ਜੀ ਸਨ। ਅਤੇ ਸਤਿਗੁਰ ਅਮਰਦੇਵ ਜੀ ਦਾ ਕੰਮ ਹੈਗਾ ਉਹਨਾਂ ਦੀ ਦੁਬਧਾ ਭਰਨੀ, ਉਹਨਾਂ ਨੂੰ ਇਸ ਪਾਸੇ ਨੂੰ ਕਰਨਾ, ਥੱਲੇ ਨੂੰ ਨਹੀਂ ਜਾਣ ਦੇਣਾ। ਉਹ ਨਿਆਣੇ ਹੈਗੇ ਨੇ ਨਵੇਂ ਨਵੇਂ ਸੁਰਤੀ ਵਾਲੇ ਬਾਲੜੀਆਂ, ਉਹਨਾਂ ਨੂੰ ਇੱਧਰ ਧਕੇਲ ਰਹੇ ਨੇ, ਗੁਰਮੁਖ ਬਣਾਉਣ ਰਹੇ ਨੇ। ਅਤੇ ਇਹ ਹੈਗਾ ਨਾਨਕ ਨਾਮੋ ਦੁਥਿਆ ਹਲਤ ਪਲਤ ਸਭ ਜਾਏ। ਆਹ ਜਿਹੜਾ ਨਾ ਆਪਣੇ ਹੈਗੇ ਨੇ ਇਹ ਜਿਹੜੇ ਲੋਕ ਹੈਗੇ ਨਾ, ਆਹ ਜਿਹੜੀ ਮਨਮੁੱਖ ਹੈਗਾ ਨਾ, ਇਹ ਇੱਥੇ ਸਨਮੁੱਖ ਹੈਗੇ ਲੋਕੀ। ਮਨਮੁੱਖ ਜਿਹੜਾ ਬਣ ਜਾਏ ਉਹ ਫਿਰ ਨਾਵੇ ਤੋਂ ਕੁੱਥ ਜਾਂਦਾ, ਉਹ ਫਿਰ ਪੈਸੇ ਨੂੰ ਪੈਂਦਾ, ਉਹ ਫਿਰ ਕੁੱਥ ਜਾਂਦਾ ਅਤੇ ਅਲਤ ਪਲਤ ਬੋਲਦਾ ਹੈਗਾ। ਇੱਧਰਲਾ ਅਲਤ ਹਾਲਾਤ ਜਿਹੜੇ ਲੋਕ, ਪਲਤ ਹੈਗਾ ਪਰਲੋਕ, ਲੋਕ ਪਰਲੋਕ ਉਹ ਖੋ ਪੈਂਦਾ ਹੈਗਾ, ਫਿਰ ਇਹ ਆਪਣਾ ਲੋਕ ਪਰਲੋਕ ਸੁਧਾਰ ਲੈਂਦੇ ਨੇ। ਇਸ ਦੁਨੀਆਂ 'ਚ ਕਿੱਦਾਂ ਰਹਿਣਾ ਅਤੇ ਅੱਗੇ ਫਿਰ ਉਹਨਾਂ ਨੂੰ ਖਜ਼ਾਨਾ ਜਿਹੜਾ ਹੁੰਦਾ ਹੈਗਾ ਉਹ ਫਿਰ ਕੰਮ ਦਿੰਦਾ ਹੈਗਾ ਅਕਾਲ ਪੁਰਖ ਦੇ ਘਰ। ਅਤੇ ਇਹ ਦੋਨੋਂ ਖੋ ਪੈਂਦੇ ਨੇ ਆਪਣੀ ਚਤਰ ਚਲਾਕੀ 'ਚ। ਜ਼ੁਕਾਮ ਹੋਇਆ ਮੈਨੂੰ ਥੋੜ੍ਹਾ ਜਿਹਾ। ਨਾਨਕ ਨਾਵੇ ਗੁੱਥਿਆ, ਉਹ ਫਿਰ ਨਾਵਾਂ ਨਹੀਂ ਉਹਨੂੰ ਮਿਲਦਾ ਜਿਹੜਾ ਪੈਸੇ ਮਿਲ ਜਾਵੇ ਨਾ ਉਹਨੂੰ, ਨਾ ਜਿਹੜੇ ਗ੍ਰੰਥੀ ਤੁਸੀਂ ਲਿਆਉਂਦੇ ਹੋ ਨਾ, ਗੁਰਦੁਆਰਾ ਬਣਾ ਲੈਂਦੇ ਮਿਲੀਅਨ ਮਿਲੀਅਨ ਪਾਊਂਡ ਲਾ ਕੇ ਅਤੇ ਉੱਥੇ ਬਿਠਾ ਦਿੰਦੇ ਆ। ਗ੍ਰੰਥੀ ਜਿਹੜਾ ਇੱਕ ਨੰਬਰ ਦਾ ਲਾਲਚੀ ਹੁੰਦਾ, ਜੇ ਅੰਮ੍ਰਿਤਸਰ ਦਾ ਗ੍ਰੰਥੀ ਹੋਵੇ ਉਹਦਾ ਤਾਂ ਤੁਸੀਂ ਪੁੱਛੋ ਨਾ ਨਾ ਕਿੰਨਾ ਕੂੜ ਬੋਲਦਾ। ਕੁੜਿਆਰ ਉੱਥੇ ਬਿਠਾ ਦਿੰਦੇ ਆ ਮਨਮੁੱਖ, ਉਹਨੇ ਤੁਹਾਨੂੰ ਕੀ ਦੱਸਣਾ ਹੈਗਾ। ਇਸ ਤਰ੍ਹਾਂ ਆਪਣਾ ਹੀ ਕੋਈ ਆਦਮੀ ਹੋਵੇ, ਕੋਈ ਰਿਟਾਇਰਡ ਆਦਮੀ ਹੋਵੇ ਜਾਂ ਕੋਈ ਹੋਰ ਜਿਹਨੂੰ ਸ਼ੌਕ ਹੋਵੇ, ਉਹ ਉਹਦੇ ਵਿਆਖਿਆ ਕਰਕੇ ਦੱਸੇ ਅਤੇ ਬਹੁਤ ਸੋਹਣਾ ਹੈਗਾ। ਨਾਨਕ ਨਾਮੋ ਗੁੱਥਿਆ ਹਲਤ ਪਲਤ ਸਭ ਜਾਏ, ਲੋਕ ਪਰਲੋਕ ਉਹਨੂੰ ਜਾਂਦਾ ਰਹਿੰਦਾ, ਉਹਦਾ ਜਿਹੜੀ ਨਾ ਦੁਰਲੱਭ ਜਨਮ ਹੋ ਪੈਂਦਾ ਹੈਗਾ। ਜਪ ਤਪ ਸੰਜਮ ਸਭ ਹਰ ਲਿਆ, ਮੁੱਠੀ ਦੂਜੇ ਪਾਏ। ਜਿਹੜਾ ਜਪ ਤਪ ਕੀਤਾ ਸੀ ਪਿਛਲੇ ਜਨਮ ਦਾ ਸਾਰਾ ਜਿਹੜਾ ਕੰਮ, ਇਸ ਜਿਹੜਾ ਦੁਰਲੱਭ ਜਨਮ ਹੈਗਾ ਇਹ ਮਿਲਦਾ ਹੈਗਾ। ਜੇ ਪਿਛਲੇ ਕਰਮ ਹੋਣ ਤਾਂ ਸਤਿਗੁਰ ਪਾਈਏ, ਕਰਮ ਹੋਇਆ ਸੀ ਤਾਂ ਉਹਨਾਂ ਨੂੰ ਸਤਿਗੁਰੂ ਮਿਲ ਗਿਆ, ਪਰ ਉਹਨਾਂ ਨੇ ਸਤਿਗੁਰੂ ਨੂੰ ਨਹੀਂ ਅਪਣਾਇਆ। ਉਹ ਕਹਿੰਦੇ ਪੈਸੇ ਨੂੰ ਜਾਈਏ, ਮਨਮੁੱਖ ਜਿਹੜਾ ਹੈਗਾ ਲੁੱਟਣ ਨੂੰ ਜਾਂਦਾ, ਗੁਰਮੁਖ ਜਿਹੜਾ ਹੁੰਦਾ ਉਹ ਸਤਿਗੁਰੂ ਨੂੰ ਅਪਣਾਉਂਦਾ ਹੈਗਾ। ਉਹ ਫਿਰ ਸਤਿਗੁਰੂ ਨੂੰ ਉਹਦਾ ਅੰਤਰ ਸਤਿਗੁਰੂ ਰਾਧੀਏ ਜੀਵਾ ਜਪੇ ਨਾਮ, ਉਹ ਫਿਰ ਨਾਮ ਜਪ ਕੇ ਤਾਂ ਆਪ ਵੀ ਤਰਦਾ ਅਤੇ ਦੂਜਿਆਂ ਨੂੰ ਵੀ ਤਰਾਉਂਦਾ ਹੈਗਾ। ਉਹਨਾਂ ਨੂੰ ਖੋਲ ਖੋਲ ਕੇ ਦੱਸਦਾ ਵੀ ਆਹ ਮਤਲਬ ਇਹਦਾ, ਆਹ ਮਤਲਬ ਹੈਗਾ। ਜਮਦਰ ਬੱਧੇ ਮਾਰੀਏ ਬਹੁਤ ਮਿਲੇ ਸਜਾਏ। ਕਹਿੰਦੇ ਵੀ ਫਿਰ ਉਹ ਜਿਹੜਾ ਹੈ ਨਾ ਉਹ ਜਮਦਰ ਉਹਦੇ ਦੂਤਾਂ ਦੇ ਉਹਦੇ ਬੱਧੇ ਉਹ ਫਿਰ ਮਿਲਦੇ ਅਤੇ ਬਹੁਤ ਮਿਲੇ ਸਜਾਏ। ਬਹੁਤ ਇਸ ਕਰਕੇ ਮਿਲਦੀ ਹੈਗੀ ਕਿ ਇੱਕ ਆਦਮੀ ਹੁੰਦਾ ਅਣਜਾਣ ਜਿਹਨੂੰ ਪਤਾ ਨਹੀਂ ਹੈਗਾ, ਭੋਲਾ ਭਾਲਾ ਜਿੱਦਾਂ ਹੈਗਾ, ਬੇਮੁੱਖ ਜਿਹਨੂੰ ਸੁਰਤੀ ਨਹੀਂ ਹੈਗੀ, ਉਹਨੂੰ ਤਾਂ ਮਿਲਦੀ ਸਜ਼ਾ, ਪਰ ਉਹਦੇ ਨਾਲ ਜ਼ਿਆਦਾ ਸਜ਼ਾ ਮਿਲਦੀ ਹੈਗੀ ਸੁਰਤੀ ਵਾਲੇ ਨੂੰ, ਕਿ ਉਹਨੇ ਜਾਣ ਬੁੱਝ ਕੇ ਨਾ ਉਲਟ ਕੰਮ ਕੀਤੇ ਨੇ।
ਤੇ ਉਦਾਂ ਦਾ ਹੈਗਾ ਦੁਨੀਆਂ ਵਿੱਚ ਹੈਗਾ ਚਤਰ ਚਲਾਕ ਜਿਹੜੇ ਹੈਗੇ ਨੇ ਉਹਦੇ ਉਹਨਾਂ ਦੇ ਜਿਹੜੇ ਹੁੰਦੇ ਨੇ ਕੋਰਟਸ, ਰਾਜਿਆਂ ਦੇ ਹੋਏ ਦਰਬਾਰ ਜਾਂ ਹੋਏ ਉਹ ਸੋਹਣੇ ਘਰ ਹੁੰਦੇ ਨੇ, ਜਿੱਦਾਂ ਪ੍ਰਿਥੀ ਚੰਦ ਦੇ ਸੀਗੇ। ਪ੍ਰਿਥੀ ਚੰਦ ਤੁਰ ਪੈਂਦਾ ਸੀ ਉਹਦੇ ਰਾਜੇ ਦੇ ਘਰ ਉਹਨੂੰ ਫਰਿਆਦ ਕਰਨ ਵੀ ਏਦਾਂ ਮੈਨੂੰ ਏਦਾਂ ਕਰਨ, ਮੇਰਾ ਹਿੱਸਾ ਬਣਦਾ ਹੈਗਾ ਵੀ ਸਤਿਗੁਰੂ ਅਰਜਨ ਦੇਵ ਜੀ ਨੂੰ ਬਿਠਾ ਦਿੱਤਾ ਉੱਥੇ, ਮੈਂ ਵੱਡਾ ਪੁੱਤਰ ਹੈਗਾ। ਤੇ ਏਦਾਂ ਉਹ ਜਿਹੜੇ ਸੀਗੇ ਬਾਦਸ਼ਾਹ ਉਹਨਾਂ ਨੂੰ ਉਹ ਫਿਰ ਦੱਸਦੇ ਨੇ ਵੀ ਏਦਾਂ ਤੂੰ ਉਹਨੂੰ ਤਸੀਹੇ ਦੇ ਸਕਦਾ ਹੈਗਾ, ਯਾਨੀ ਕਿ ਉਹ ਅਕਾਲ ਪੁਰਖ ਦੇ ਬਰਖਿਲਾਫ਼ ਉਹ ਬਹੁਤ ਗੱਲਾਂ ਜਾਣਦੇ ਨੇ, ਕਿਉਂ ਉਹ ਹੈਗੇ ਨੇ ਅਕਲ ਵਾਲੇ ਹੈਗੇ ਨੇ, ਉਹ ਬੇ ਬੇ ਉਹ ਬੇਅਕਲ ਨਹੀਂ ਹੈਗੇ, ਬੁੱਧੂ ਨਹੀਂ ਹੈਗੇ, ਚਤਰ ਚਲਾਕ ਹੈਗੇ ਨੇ। ਉਹ ਫਿਰ ਉਲਟੀਆਂ ਗੱਲਾਂ ਕਰਦੇ ਨੇ ਤੇ ਫਿਰ ਉਹ ਸਜ਼ਾ ਵੀ ਉਹਨਾਂ ਨੂੰ ਫਿਰ ਜ਼ਿਆਦਾ ਮਿਲਦੀ। ਜਦ ਹੁਣ ਕਸ਼ਮੀਰ ਦੇ ਜਿਹੜੇ ਖੱਤਰੀ ਸਨ ਇੱਕ ਨੰਬਰ ਦੇ ਸ਼ੈਤਾਨ ਸਨ, ਜਿੱਥੇ ਜ਼ਿਆਦਾ ਵਿਦਿਆ ਸੀ ਨਾ ਕਸ਼ਮੀਰ ਦੇ ਬ੍ਰਾਹਮਣ ਸੀ, ਗੁਰੂ ਬ੍ਰਾਹਮਣ ਕਹਾਉਂਦੇ ਸੀਗੇ, ਹੁਣ ਹੈਗੇ ਗੁਰੂ ਸ਼ੈਤਾਨ। ਇਹਨਾਂ ਨੇ ਸਤਿਗੁਰੂ ਤੇਗ ਬਹਾਦਰ ਜੀ ਨੂੰ ਮਾਰਿਆ ਸੀ, ਛੇਵੇਂ ਸਤਿਗੁਰੂ ਤੇਗ ਬਹਾਦਰ ਜੀ। ਛੇ ਸਤਿਗੁਰੂ, ਚਾਰ ਹੋਏ ਨੇ ਸੱਚੇ ਪਾਤਸ਼ਾਹ, ਗੁਰੂ ਕੋਈ ਵੀ ਨਹੀਂ ਸੀਗਾ। ਜਿਹੜਾ ਕਹਿੰਦਾ ਨਾਨਕ ਨੂੰ ਗੁਰੂ, ਉਹਨੂੰ ਅਕਲ ਨਹੀਂ ਹੈਗੀ, ਉਹ ਬੁੱਧੂ ਹੈਗਾ। 99% ਗੁਰੂ ਕਹਿੰਦੇ ਨੇ, ਇਸ ਕਰਕੇ ਜਿਹੜਾ ਸਿੱਖ ਹੁੰਦਾ ਕੋਈ ਕੋਟਨ ਮੇ ਏਕ ਹੁੰਦਾ ਹੈਗਾ, ਜਿਹਨੂੰ ਇਹ ਪਤਾ ਵੀ ਇਹ ਸਤਿਗੁਰੂ ਹੈਗਾ, ਸਤਿਗੁਰੂ ਦੀਆਂ ਗੱਲਾਂ ਸਤਿਗੁਰੂ ਹੀ ਜਾਣੇ। ਜੇ ਅੰਦਰ ਤੁਹਾਡੇ ਸਤਿਗੁਰੂ ਹੈਗਾ ਤਾਂ ਤੁਸੀਂ ਸਤਿਗੁਰੂ ਨਾਨਕ ਦੇਵ ਦੀਆਂ ਗੱਲਾਂ ਜਾਣੋਗੇ, ਜੇ ਅੰਦਰ ਸਤਿਗੁਰੂ ਨਹੀਂ ਹੈਗਾ ਤਾਂ ਤੁਸੀਂ ਕੁਛ ਵੀ ਨਹੀਂ ਪਾ ਸਕਦੇ। ਤੇ ਸਤਿਗੁਰੂ ਮਿਲਦਾ ਹੈਗਾ ਜਦੋਂ ਹਉਮੈ ਮਰ ਗਿਆ, ਤੇ ਸਤਿਗੁਰੂ ਅੰਗਦ ਦੇਵ ਜੀ ਨੇ ਹਉਮੈ ਭੰਨੀ ਸੀਗੀ ਲੋਕਾਂ ਦੀ, ਇਸ ਕਰਕੇ ਉਹਨਾਂ ਨੂੰ ਕਹਿੰਦਾ ਸਿੱਖੀ ਦਾ ਧੁਰਾ, ਜੇ ਹਉਮੈ ਨਾ ਭੱਜੇ ਸੁਰਤੀ ਨਹੀਂ ਆਉਂਦੀ, ਸੁਰਤੀ ਨਾ ਆਵੇ ਤਾਂ ਸਿੱਖ ਨਹੀਂ ਬਣ ਸਕਦਾ। ਤੇ ਚਾਰ ਪੰਥ ਹੈਗੇ ਨੇ, ਪਹਿਲਾ ਪੰਥ ਹਿੰਦੂ ਹੈਗਾ, ਹਿੰਦੂ ਉਹ ਹੁੰਦਾ ਜਿਹਨੂੰ ਆਪਣੀ ਹੋਂਦ ਦਾ ਪਤਾ ਹੋਵੇ, ਜਿਹਦਾ ਪਿੰਡ ਚ ਅਣਜਾਣ ਹੁੰਦਾ ਨਾ, ਕਈ ਦਾ ਹੁੰਦਾ ਕੌਣ ਉਹ ਦੱਸਦਾ ਵੀ ਮੈਂ ਫਲਾਨੇ ਪਿੰਡ ਦਾ ਹੈਗਾ ਤੇ ਮੇਰੀ ਜਾਤ ਹੈਗਾ ਚੂੜਾ ਚਮਾਬ ਜਾਂ ਤਰਖਾਣ ਜਾਂ ਜੱਟ ਹੈਗਾ, ਉਹ ਫਿਰ ਸਾਰੇ ਆਪਣੀ ਪਛਾਣ ਦੱਸਦਾ ਹੈਗਾ। ਜਿਹੜੀ ਆਪਣਾ ਜਾਤੀ ਤੇ ਵਾਸੀ ਦੱਸੇ, ਹੋਂਦ ਦੱਸੇ, ਉਹਨੂੰ ਹਿੰਦੂ ਕਹੀਦਾ ਹੈਗਾ। ਜਿਹਨੂੰ ਜਿਹੜਾ ਹਰਾਮੀ ਹੋਵੇ ਨਾ, ਕੰਜਰੀ ਦੇ ਪੇਟ ਵਿੱਚ ਪੈਦਾ ਹੋਵੇ, ਉਹਨੂੰ ਆਪਣੀ ਹੋਂਦ ਦਾ ਨਹੀਂ ਪਤਾ ਹੁੰਦਾ, ਉਹ ਹਰਾਮੀ ਹੁੰਦੇ ਨੇ। ਤੇ ਇੱਕ ਹੈਗੇ ਨੇ ਜਿਹੜੇ ਆਪਣੇ ਪਿੱਛੇ ਪਿੰਡਾਂ ਦਾ ਨਾਂ ਉਹ ਲਾਉਂਦਾ ਹੈਗਾ ਜਿਹਦਾ ਜਿਹਨੂੰ ਆਪਣੇ ਪਿਓ ਦਾ ਨਾ ਪਤਾ ਹੋਵੇ, ਜਿਵੇਂ ਕਿ ਕੰਜਰੀ ਸਾਰੇ ਪਿੰਡ ਚ ਘੁੰਮੀ ਉਹਦੇ ਹੋ ਜਾਏ ਮੁੰਡਾ, ਉਹਨੂੰ ਉਹ ਫਿਰ ਕਿਹਦਾ ਨਾਂ ਲਿਖੂਗੀ, ਮਗਰ ਵੀ ਇਹ ਕਿਹਦਾ ਮੁੰਡਾ ਹੈਗਾ, ਉਹ ਫਿਰ ਪਿੱਛੇ ਪਿੰਡ ਦਾ ਨਾਂ ਲਿਖ ਦੇਗੀ ਵੀ ਇਹ ਫਲਾਨੇ ਪਿੰਡ ਦਾ ਹੈਗਾ, ਵੀ ਉਹਨਾਂ ਸਾਰਿਆਂ ਨੇ ਮੈਨੂੰ ਜਿੱਤਿਆ ਸੀਗਾ। ਤੇ ਇਹ ਹੈਗਾ ਉਹ ਹਰਾਮੀ ਜਿਹੜੇ ਹੁੰਦੇ ਨੇ ਉਹ ਹੁੰਦੇ ਨੇ, ਨਹੀਂ ਹਿੰਦੂ। ਜਿਹੜਾ ਹਿੰਦੂ, ਇਹ ਜ਼ਰੂਰੀ ਨਹੀਂ ਕਿ ਤੁਸੀਂ ਵੀ ਪਿਓ ਦੇ ਹੀ ਹੋਣਾ ਚਾਹੀਦਾ ਹੈਗਾ। ਵੀ ਭਗਤ ਬਿੱਦਰ ਜਿਹਦੇ ਘਰ ਕ੍ਰਿਸ਼ਨ ਆ ਕੇ ਠਹਿਰਿਆ ਸੀਗਾ, ਉਹ ਇੱਕ ਦਾਸੀ ਦਾ ਪੁੱਤਰ ਸੀਗਾ, ਪਰ ਉਹਨੂੰ ਸੈਕੂਲਰ ਜਿਹੜੀ ਪ੍ਰੋਪਰਟੀ ਨਾ ਉਹ ਹੱਕ ਨਹੀਂ ਸੀਗਾ ਕੋਈ ਵੀ, ਇਸ ਕਰਕੇ ਉਹ ਉੱਥੇ ਨੌਕਰੀ ਕਰਦਾ ਸੀਗਾ ਤੇ ਨਾਲੇ ਉਹ ਆਪਣਾ ਸਾਰਾ ਸਮਾਂ ਜਿਹੜਾ ਸੀ ਅਕਾਲ ਪੁਰਖ ਦੀ ਭਗਤੀ ਚ ਲਾਉਂਦਾ ਸੀ, ਤੇ ਇੱਕ ਵੱਡਾ ਉਹ ਬਣ ਗਿਆ ਭਗਤ। ਇਹਨੂੰ ਬਾਈਬਲ ਵਿੱਚ ਕਹਿੰਦੇ ਮਸਟਰਡ ਸੀਡ, ਤੇ ਇਹਦੇ ਤੇ ਮੈਂ ਵੀਡੀਓ ਪਾਏ ਹੈਗੇ ਨੇ ਵੈਸੇ। ਜਮਦਾਰ ਬੱਧੇ ਮਰੀਏ ਬਹੁਤ ਮਿਲੇ ਸਜ਼ਾ, ਉਹਨਾਂ ਨੂੰ ਬਹੁਤ ਸਜ਼ਾ ਮਿਲਦੀ ਕਿ ਉਹ ਉਹਨਾਂ ਨੇ ਜਾਣ ਬੁੱਝ ਕੇ ਗਲਤੀ ਕੀਤੀ ਗਈ, ਜਿੱਦਾਂ ਕਿ ਕਸ਼ਮੀਰ ਦੇ ਲੋਕਾਂ ਨੂੰ ਅੱਜ ਮਿਲ ਰਹੀ ਹੈਗੀ, ਸਾਰਿਆਂ ਨੂੰ ਅੱਜ ਕਲਯੁੱਗ ਦਾ ਅਖੀਰ ਆ ਰਿਹਾ ਹੈਗਾ। ਜਿਨ੍ਹਾਂ ਨੇ ਬੁਰੇ ਕੰਮ ਕੀਤੇ ਸੀਗੇ ਉਹਨਾਂ ਦਾ ਉਹਨਾਂ ਨੂੰ ਸਜ਼ਾ ਮਿਲ ਰਹੀ। ਹੁਣ ਅਫਗਾਨਿਸਤਾਨ ਦੇ ਲੋਕ ਆ ਜਾਂਦੇ ਸੀ ਹਮਲਾ ਕਰਨ ਇੰਡੀਆ ਤੇ ਲੁੱਟਮਾਰ ਕਰਕੇ ਚਲੇ ਜਾਂਦੇ ਸਨ, ਅੱਜ ਉਹਨਾਂ ਦਾ ਦੇਖ ਲਓ ਕੀ ਹਾਲ ਹੋ ਰਿਹਾ ਹੈਗਾ। ਇਸ ਤਰ੍ਹਾਂ ਜਿਹੜੇ ਜਿਹੜੇ ਮੁਲਕ ਨੇ ਦੂਜਿਆਂ ਤੇ ਅਤਿਆਚਾਰ ਕੀਤਾ ਸੀਗਾ ਉਹ ਹੁਣ ਉਹਨਾਂ ਨੂੰ ਸਜ਼ਾ ਮਿਲ ਰਹੀ ਹੈਗੀ। ਤੇ ਅੱਗੇ ਹੈਗਾ ਸੰਤਾਂ ਨਾਲ ਵੈਰ ਕਮਾਉਂਦੇ ਦੁਸ਼ਟਾਂ ਨਾਲ ਮੋਹ ਪਿਆਰ, ਇਹ ਬੜਾ ਹੈਗਾ ਚੰਗਾ ਕਿ ਮੇਰੇ ਨਾਲ ਹੱਡ ਬੀਤੀ, ਮੈਂ ਦੱਸਦਾ ਇਹਦੇ ਨਾਲ
ਆ ਜਿਹੜਾ ਆ ਜਿੱਥੇ ਬੈਠਾ ਪੋਸਟ ਜਿਹੜਾ ਬਣਵਾਇਆ ਸੀ ਮੈਂ, ਤੇ ਇੱਕ ਗੁਆਂਢੀ ਸੀਗਾ ਨਾਲ ਹੀ ਜੱਟ, ਤੇ ਬੜਾ ਪ੍ਰੇਮੀ ਤੇ ਫਲਾਨਾ ਨਾਲ ਜਿੱਦਾਂ ਸੀ, ਉਹਦੀ ਬਹੁਤ ਕਰਨੀ ਵੀ ਭਰਾ ਵਾਂਗਰ ਸਮਝਣਾ, ਬਟ ਉਹ ਸੀ ਅੰਮ੍ਰਿਤਸਰ ਦਾ, ਅੰਮ੍ਰਿਤਸਰੀਏ ਅੰਮ੍ਰਿਤਸਰੀਏ, ਤੇ ਉੱਥੇ ਇੰਡੀਅਨ ਵਰਕਰ ਇੰਡੀਅਨ ਸੁਸਾਇਟੀ ਹੈਗੀ ਇੱਥੇ, ਉਹਦੇ ਮੈਂ ਵੀ ਮੈਂਬਰ, ਉਹ ਵੀ ਮੈਂਬਰ ਸੀਗਾ, ਤੇ ਉਹਨੇ ਪ੍ਰੋਜੈਕਟ ਲਿਆ ਉੱਥੇ ਇੱਕ ਕੰਧ ਬਣਾਉਣ ਦਾ, ਉਹਦੇ ਸੀ ਇਹ ਭਾਂਜੇ, ਉਹਨਾਂ ਨੂੰ ਦਵਾ ਦਿੱਤਾ ਉਹਨੇ, ਤੇ ਮੈਨੂੰ ਆਉਂਦਾ ਕਹਿੰਦਾ, ਜਦੋਂ ਮੀਟਿੰਗ ਖਤਮ ਹੋਈ ਨਾ, ਨਾਲ ਹੀ ਰਹਿੰਦਾ ਹੈਗਾ ਤੇ ਤੁਰੇ ਆਉਂਦੇ ਸੀ, ਕਹਿੰਦਾ ਤੇਰੀ ਮੈਂ ਬਣਵਾ ਦਿੰਦਾ ਪੋਸਟ 5,000 ਚ, ਤੇ ਮੈਨੂੰ ਕੋਈ ਦਿੰਦਾ ਸੀ 6 ਦਿੰਦਾ ਸੀ, ਕੋਈ 6.5 ਦਿੰਦਾ ਸੀ। ਮੈਂ ਕਿਹਾ ਹੋਰ ਕੀ ਚਾਹੀਦਾ ਜੇ ਤੂੰ 5 ਚ ਬਣਵਾ ਦੇਵੇ ਤਾਂ। ਹੁਣ ਭਾਂਜਿਆਂ ਨੂੰ ਬੁਲਾਇਆ, ਹਾਂ ਜੀ ਬਣਾ ਦਿੰਦੇ ਹਾਂ, ਢਾਡੂ ਲਈ। ਫਿਰ ਉਹਨੂੰ ਇਹ ਵੀ ਪਤਾ ਸੀ ਵੀ ਮੋਹਰੇ ਇੱਟਾਂ ਵੀ ਲਗਾਉਣੀਆਂ ਨੇ, ਤੇ ਉਹ ਵੀ ਕਹਿੰਦਾ ਵੀ ਉਹਨਾਂ ਭਾਂਜਿਆਂ ਨੂੰ ਪੁੱਛਦਾ ਵੀ ਇਹ ਕਿੰਨੇ ਕੀ ਭਾਅ ਦਿਓਗੇ, ਇਹ ਕਿੱਦਾਂ ਲਾਓਗੇ। ਅੱਛਾ ਜੀ 52 ਪਾਉਂਡ ਪਰ ਸਕੁਏਅਰ ਮੀਟਰ, ਉਹ ਵੀ ਬਹੁਤ ਡਬਲ ਕੀਮਤ ਮੈਨੂੰ ਦੱਸ ਦਿੱਤੀ। ਮੈਂ ਮੰਨ ਗਿਆ ਕਿ ਵੀ ਉਹ ਜਿਹੜੀ ਸੀਗੀ ਪੋਰਚ ਦੀ, ਇਹਨਾਂ ਨੇ ਬਹੁਤ ਕੀਮਤ ਚੰਗੀ ਦਿੱਤੀ ਹੈਗੀ, ਮੈਂ ਚੁੱਪ ਕਰਕੇ ਮੰਨ ਗਿਆ। ਫਿਰ ਉੱਪਰ ਲਗਵਾਉਣੇ ਸੀਗਾ ਗਟਰ, ਅਤੇ ਹੋਰ ਕੰਮ ਕਰਾਉਣਾ ਸੀ ਟੋਇਲਟ ਦਾ, ਅਤੇ ਉਹ 3,000 ਜੀ, ਉਹ ਵੀ ਮੈਂ ਮੰਨ ਗਿਆ ਚੁੱਪ ਕਰਕੇ। ਅਤੇ ਜਦੋਂ ਆਇਆ ਉਹਦਾ ਕਰਨ ਦਾ ਹਿਸਾਬ ਕਿਤਾਬ, ਉਦੋਂ ਜਿਹੜਾ ਮੋਹਰੇ ਲਾਈਆਂ ਸੀ ਇੱਟਾਂ 10 ਮੀਟਰ ਉੱਪਰ ਠੋਕੀ ਜਾਵੇ, ਅਤੇ ਮੈਂ ਕਿਹਾ 10 ਮੀਟਰ ਉੱਪਰ ਠੋਕੀ ਜਾਂਦਾ ਥੋੜ੍ਹਾ ਹੈਗਾ। ਉਹਨੂੰ ਲੈ ਆਇਆ ਆਪਣੇ ਮਾਮਾ, ਮਾਮਾ ਉਹ ਦਿੰਦਾ ਨਹੀਂ ਪੈਸੇ, ਉਹ ਕਰਦਾ ਹੈਗਾ, ਆ ਗਿਆ ਅੰਮ੍ਰਿਤਸਰੀਆ, ਅਤੇ ਕਹਿੰਦਾ ਇਹ ਠੀਕ ਹੈ ਜੀ ਜੋ ਕਹਿੰਦਾ ਹੈਗਾ ਨੇ। ਇੱਕ ਨਾਲ ਇੱਥੇ ਗੁਰਮੁਖ ਬੈਠਾ ਸੀ, ਕਹਿੰਦਾ ਇਹਨਾਂ ਤੇ ਦਫ਼ਾ ਕਰ ਇਹਨਾਂ ਨੂੰ। ਅਤੇ ਜਦੋਂ ਆਇਆ ਇਹਦਾ ਜਿਹੜੇ ਗਟਰ ਲਾਉਣੇ ਸੀ ਅਤੇ ਟੋਇਲਟ ਦਾ, ਅਖੇ ਚ ਟੋਇਲਟ ਚ ਉਹਨਾਂ ਨੇ ਪਾਈਪਾਂ ਥੱਲੇ ਪਾਈਆਂ ਨੇ ਮਿੱਟੀ ਚ, 500 ਪਾਉਂਡ ਉਹਦਾ ਜੀ ਐਕਸਟਰਾ, ਉਹ 3,500 ਉਹ ਲੱਗ ਗਿਆ, ਅਤੇ ਬਾਕੀ ਇਹਦੇ ਚ 500 ਪਾਉਂਡ ਲੱਗ ਗਿਆ। ਜਦੋਂ ਆਇਆ ਇਹਦਾ ਪੋਸਟ ਦਾ, ਕਹਿੰਦਾ ਜੀ ਇਹਦਾ ਤਾਂ 7,000 ਹੈਗਾ। ਮੈਂ ਕਿਹਾ 7 ਕਦੋਂ ਕਿਹਾ ਸੀ ਤੂੰ ਮੈਨੂੰ, 5 ਕਿਹਾ ਸੀ ਉਦੋਂ। ਕਹਿੰਦਾ ਮੈਂ ਕਦੋਂ 5 ਕਿਹਾ, 7,000 ਤੈਨੂੰ ਕੋਈ 6, 6.5 ਦਿੰਦਾ ਸੀ, ਕੋਈ 6 ਦਿੰਦਾ ਸੀ। ਕਿਆ ਸੋਹਣਾ ਕੰਮ ਕੀਤਾ ਉਹਨਾਂ ਨੇ, ਉਹਨਾਂ ਨੇ ਫੜ ਲਏ ਉਹਨੇ ਜਿਹੜੇ ਜਿਹਨਾਂ ਨੂੰ ਕੰਮ ਨਹੀਂ ਮਿਲਦਾ ਉਹ ਲਿਆ ਕੇ ਤਾਂ ਲਾ ਦੇਣੇ ਉੱਪਰ, ਅਤੇ ਉਹ ਵੀ ਮੈਂ 7,000 ਦੇ ਦਿੱਤਾ। ਦੇ ਦਿੱਤਾ ਫਿਰ ਹੱਥ ਮਿਲਾਵੇ ਵੀ ਵੀ ਜਿੱਦਾਂ ਵੀ ਮੈਂ ਕੁਛ ਨਹੀਂ ਇਹਦੇ ਵਰਕ ਕੀਤਾ। ਮੈਂ ਕਿਹਾ ਤੂੰ ਹੋਰ ਸਾਂਭ ਕੋਈ, ਮੈਂ ਉਹਨੂੰ ਫਿਰ ਹਟ ਗਿਆ ਬੋਲੋ। ਅਤੇ ਉਹ ਜਿਹੜੇ ਸੀ ਨਾ ਉਹਦੇ ਨਾਲ ਦੂਜੇ ਇੰਡੀਅਨ ਹੋਰ ਉਹਦੇ ਸਾਥੀ, ਉਹਨੂੰ ਜੱਫੀਆਂ ਪਾ ਪਾ ਕੇ ਮਿਲਣ, ਜੱਫੀਆਂ ਪਾ ਕੇ ਤੇ ਉਹਨੂੰ ਬੜਾ ਪਿਆਰ ਕਰਨ ਵੀ ਮੈਨੂੰ ਦਿਖਾਉਣ ਵੀ ਦੇਖ ਅਸੀਂ ਪਿਆਰ ਕਰਦੇ ਹੁੰਦੇ ਨੇ। ਇੱਥੇ ਇਹ ਲੱਗਦਾ ਸੰਤਾਂ ਨਾਲ ਵੈਰ ਕਮਾਉਂਦੇ, ਇਹ ਜਿਹੜੇ ਮਨਮੁੱਖ ਹੁੰਦੇ ਨੇ ਇਹ ਸੰਤਾਂ ਨਾਲ ਵੈਰ ਕਮਾਉਂਦੇ ਨੇ, ਦੁਸ਼ਟਾਂ ਨਾਲ ਮੋਹ ਪਿਆਰ, ਉਹਨਾਂ ਨਾਲ ਇਹ ਪਿਆਰ ਕਰਦੇ ਨੇ। ਜਿੱਦਾਂ ਪ੍ਰਿਥੀ ਚੰਦ ਸੀਗਾ, ਉਹ ਜਿਹੜਾ ਸੀ ਸੰਤਾਂ ਨਾਲ ਵੈਰ ਸੀ ਉਹਦਾ, ਅਤੇ ਦੁਸ਼ਟਾਂ ਨਾਲ ਉਹਦਾ ਮੋਹ ਪਿਆਰ, ਜਿਹੜੇ ਉਹਦੇ ਵਰਖਲਾ ਸੀ ਨਾ ਸਤਿਗੁਰੂ ਅਰਜਨ ਦੇਵ ਜੀ ਦੇ, ਜਿੱਦਾਂ ਚੰਦੂ ਸੀ ਤਾਂ ਹੋਰ ਸੀ, ਉਹਨਾਂ ਨਾਲ ਮੋਹ ਪਿਆਰ ਸੀਗਾ, ਉਹਨਾਂ ਨੂੰ ਬਹੁਤ ਮਿਲਦੇ ਸੀਗੇ, ਅਤੇ ਉਹਨਾਂ ਨਾਲ ਕਰਦੇ ਸੀ ਵੀ ਕਿੱਦਾਂ ਇਹਨੂੰ ਦੁੱਖ ਕਿੱਦਾਂ ਦਈਏ। ਅੱਗੇ ਪਿੱਛੇ ਸੁੱਖ ਨਹੀਂ, ਅੱਗੇ ਪਿੱਛੇ ਯਾਨੀ ਇਸ ਯੁੱਗ ਵਿੱਚ ਅਤੇ ਨਾ ਲੋਕ ਨਾ ਪਰਲੋਕ ਵਿੱਚ ਉਹਨੂੰ ਸੁੱਖ ਨਹੀਂ ਮਿਲਦਾ। ਸੁੱਖ ਨਹੀਂ ਮਰ ਜੰਮੇ ਵਾਰੋ ਵਾਰ, ਉਹ ਫਿਰ 84 ਦੀ ਜੂਨ ਵਿੱਚ ਪੈਂਦਾ ਹੈਗਾ, ਅਤੇ ਉਹ ਫਿਰ ਆਪਣੇ ਜਦੋਂ ਕਲਯੁੱਗ ਅੱਗੇ ਆਏਗਾ ਫਿਰ ਉਦੋਂ ਉਹਦਾ ਫਿਰ ਉਹਨੂੰ ਮੌਕਾ ਮਿਲੇਗਾ ਕਿ ਆਪਣੀ ਤੋਂ ਕਮਾਲਾ ਮੁਕਤੀ। ਅਤੇ ਇਹ ਜਿਹੜਾ ਹੈਗਾ ਮੁਕਤੀ ਕਮਾਉਣ ਦਾ ਸਮਾਂ ਹੈਗਾ ਕਲਯੁੱਗ, ਸਾਰਿਆਂ ਨਾਲ ਜਿਹੜਾ ਹੁੰਦਾ ਕੀਮਤੀ ਸਮਾਂ ਹੈਗਾ ਇਹਦੇ। ਜੇ ਤੁਸੀਂ ਬਾਣੀ ਦੀ ਪ੍ਰਚਾਰ ਕਰੋਗੇ, ਆਪ ਤਰੋਗੇ, ਦੂਜਿਆਂ ਨੂੰ ਵੀ ਤਾਰੋਗੇ। ਤ੍ਰਿਸ਼ਨਾ ਕਦੇ ਨਾ ਬੁੱਝੀ, ਮਨਮੁਖ ਦੀ ਤ੍ਰਿਸ਼ਨਾ ਨਹੀਂ ਬੁੱਝਦੀ ਕਦੀ ਵੀ। ਦੁਬਦਾ ਹੋਏ ਖੁਆਰ, ਦੁਬਦਾ ਯਾਨੀ ਕਿ ਉਹ ਉੱਧਰ ਦਾ, ਨਾ ਉਸ ਪਾਰ ਨਾ ਉਸ ਪਾਰ, ਉਹ ਪੂਜਾ ਵੀ ਕਰਦਾ ਹੈਗਾ, ਪੂਜਾ ਕਰਦਾ ਲੋਕਾਂ ਨੂੰ ਦਿਖਾਉਣ ਲਈ, ਤੇ ਮਨ ਜਿਹੜਾ ਹੈਗਾ ਉਹਦਾ ਉੱਥੇ ਟਿਕਦਾ ਨਹੀਂ ਹੈਗਾ, ਤੇ ਮਨ ਖੁਆਰ ਹੁੰਦਾ ਹੈਗਾ।
ਤੇ ਉਹਦੀ ਤ੍ਰਿਸ਼ਨਾ ਨਹੀਂ ਬੁਝਦੀ ਪੈਸੇ ਦੀ। ਮੋਹ ਕਾਲੇ ਤਿੰਨਾ ਮੋਹ ਕਾਲੇ ਤਿੰਨਾ ਨਿਤਕਾਂ ਤਿਤ ਸੱਚੇ ਦਰਬਾਰ। ਉਹ ਜਿਹੜੇ ਨਿੰਦਕ ਹੈਗੇ ਕਰਦੇ ਨਾ ਸੰਤਾਂ ਦੀ ਨਿੰਦਾ, ਤੇ ਜਿਹੜੇ ਉਹਨਾਂ ਨੂੰ ਲੁੱਟਦੇ ਹੈਗੇ ਨੇ, ਉਹਨਾਂ ਦਾ ਫਿਰ ਜਿਹੜਾ ਸੱਚੇ ਦਰਬਾਰ ਜਿਹੜਾ ਅਕਾਲ ਪੁਰਖ ਦਾ ਹੁੰਦਾ, ਉਦੋਂ ਉਹਦਾ ਮੂੰਹ ਕਾਲਾ ਹੁੰਦਾ ਹੈਗਾ। ਨਾਨਕ ਨਾਮ ਵਿਹੋਣੀ ਹੈ ਨਾ ਉਰ ਵਾਰ ਨਾ ਪਾਰ। ਨਾਨਕ ਨਾਮ ਕਹਿੰਦੇ, ਨਾਨਕ ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਵੀ ਨਾਮ ਬਿਨਾ ਨਾ ਉਧਰ ਦਾ ਨਾ ਇੱਧਰ ਦਾ, ਨਾ ਉਹਨੂੰ ਮੁਕਤੀ ਮਿਲਦੀ ਹੈਗੀ ਤੇ ਇੱਥੇ ਉਹ ਖੱਜਲ ਖੁਆਰ ਹੁੰਦਾ ਹੈਗਾ ਕਿ ਮੂੰਹ ਕਾਲਾ ਹੁੰਦਾ। ਲੋਕੀ ਉਹਨੂੰ ਕਿ ਫਿਟਕਾਰ ਮਾਰਦੇ ਨੇ। ਜਿਹੜੇ ਸੱਚੇ ਸੀ ਨਾ, ਜਦੋਂ ਉਹਨਾਂ ਨੂੰ ਮੈਂ ਦੱਸਿਆ ਵੀ ਆਹ ਕੀਤਾ ਕੰਮ, ਉਹ ਫਿਟਕਾਰ ਪਾ ਰਹੇ ਵੀ ਏਦਾਂ ਦਾ ਆਦਮੀ ਉਹਦਾ ਮਿਲੀਨੀਅਰ ਹੈਗਾ ਤੇ ਏਦਾਂ ਦਾ ਕੰਮ ਤੇਰੇ ਨਾਲ ਕੀਤਾ। ਤੇ ਜਿਹੜੇ ਸੀਗੇ ਉਹ ਦੁਸ਼ਟ, ਉਹ ਹੱਸਦੇ ਸੀਗੇ ਵੀ ਇਹਨੂੰ ਲੁੱਟਿਆ ਹੈਗਾ, ਚੰਗਾ ਕੀਤਾ ਹੈਗਾ। ਇਹ ਹੈਗਾ ਦੁਨੀਆ ਦਾ ਵਿਹਾਰ। ਤੇ ਇਹਦੇ ਚ ਤੁਸੀਂ ਨਿਆਰੇ ਹੋਣਾ ਹੈਗਾ, ਕਿਸੇ ਦੇ ਦੇਖਣਾ ਨਹੀਂ ਹੈਗਾ ਵੀ ਕੋਈ ਤੁਹਾਡੀ ਨਿੰਦਾ ਕਰਦਾ ਕੁਛ ਕਰਦਾ, ਪਰ ਆਪਣੀ ਤੁਸੀਂ ਬਾਣੀ ਦੀ ਵਿਆਖਿਆ ਜਾਂ ਪ੍ਰਚਾਰ ਉਹ ਕਾਇਮ ਰੱਖਣਾ ਹੈਗਾ। ਲੋਕੀ ਜਿੱਦਾਂ ਮਰਜ਼ੀ ਬੋਲੀ ਜਾਣ, ਨਿੰਦਕ ਦਾ ਮੂੰਹ ਕਾਲਾ, ਜਿੱਦਾਂ ਭਗਤ ਕਬੀਰ ਜੀ ਕਹਿੰਦੇ ਵੀ ਨਿੰਦਿਆ ਮੇਰੇ ਕੱਪੜੇ ਧੋਵੇ, ਇੱਦਾਂ ਹੈਗਾ ਕੱਪੜੇ ਧੋਂਦੀ ਹੈਗੀ ਨਿੰਦਿਆ।